जीवन दे बारे समझाउंदे ने वी जे मैं तर सकदा जे मैं अपनी जिंदगी दे विच कामयाब हो सकदा तुसी क्यों नहीं कामयाब होवोगे। भाई गुरदास जी ने बड़ा प्यारा लिखिया भगत सदना जी दे बारे भी उन्होंने एक हवाला दिता गा अपनी 31वीं बार दे विच जिक्र करदे ने कहिंदे जेकर उदरी पूतना ब्यो पी आलण कम ना चंगा गणका उदरी आखी है पर घर जाए ना लईए पंगा बाल्मीक नस्तारिया मारे बाट होए नसंगा बाल्मीक नस्तारिया मारे बाट ना होए नसंगा फंदक उदर आखिया न फाही आए पाए न फड़िए टंगा फंदक जाली जिहड़ा अपने जाल विच पंछियां नूं फसाउंदा जे कसाई उदरिया जेकर कसाई अपने जीवन दे विच पास होया इत्थे सदना जी दा जिक्र आपां कर सकदे आ बिना झिझक जे कसाई उदरिया जीआं घाए ना खाईऐ भंगा पार उतारै बोहे था कहिंदे संसार सागर तों जहाज ने पार कर ही देना भावे उहदे विच सोना धर लो ते भावे लोहा धर लो पार उतारै बोहे था सोना लोहू नाही इक रंगा। अगे गुरदास जी कहिंदे ने इत परवासै रहण कुटंगा इत परवासै रहण कुटंगा। हुणे भाई गुरदास जी दे पावन शब्द विच ना काफी उन्हां संसार दे विच धक्कियां होईयां रूहां दा जिक्र आ गया जिन्हां ने कदे अपने किसी वक्त मंदड़े कर्मां दे विच पै के रब दा शुकराना करना तां दूर दी गल आ रब नूं कदे चेते भी नहीं सी कीता क्योंकि शुकराना तो उही कर सकदा ना जिहड़ा परमेश्वर परमात्मा नूं चेते रखदा। हुण इहदे विच जिक्र पूतना दा भी आया गणका दा भी जिक्र आ गया इसे पावन शब्द विच बाल्मीक दा जिक्र भी आ गया वह भी रस्ते जांदे राहगीरां नूं लुटदा सी मारदा सी। इहदे विच जिक्र एक शिकारी दा भी आ गया एक जाल लाउण वाले दा भी आ गया किवें उह पंछियां नूं रोजाना नेम दे विच जाल च फसाउंदा फड़दा लत्तां बाहां तोड़दा वढ दिंदा धौणा पट दिंदा। इसे विच जिक्र एक कसाई दा भी आ गया वह कसाई जिहड़ा रोजाना अनेकां जीवां दा घाण करदा हत्या करदा पर उन्हां संसार सागर विच तर गए वह कदों तरे ने जदों उन्हां दी अख विचों पछतावे दा हंझू डिगण लग पिया पछतावे दा हंझू। यह गल चेते रखियो जहाज विच ना समुद्री जहाज विच भावे सोना लद दो ते भावे लोहा लद दो इत्थे जिक्र भी कीता भाई गुरदास ने पार उतारै बोहे था सोना लोहू नाही इक रंगा। पर गल चेते रखियो जहाज ने दोनों नूं पार कर देना मतलब शब्द रूपी जहाज वाहिगुरु नाम जहाज है परमात्मा दा नाम रूपी जहाज है ना जिहड़ा इने पार तां सभ नूं ही कर देना पर इन्नी गल जरूर चेते रखनी आ वी असीं इह ना होवे वी माड़े काम जाण बुझ के करदे रहीए तां तरांगे तां असीं पार होवांगे जे साडी जिंदगी च किते ना किते कोई पछतावे दा हंझू आ के डिगूगा जे असीं माड़े काम भी करी जाने आ पत्थर दिल होए पए आ पछतावा साडी जिंदगी च किते किणका मात्र भी नहीं है। ਇਹ ਤਾਂ ਵੇਖਣਾ ਪੈਣਾ ਨਾ ਵੀ ਸਾਡੀ ਜ਼ਿੰਦਗੀ 'ਚ ਕਿਤੇ ਪਛਤਾਵਾ ਰਾਈ ਮਾਤਰ ਵੀ ਨਹੀਂ ਹੈ ਅਤੇ ਫਿਰ ਅਸੀਂ ਕਦੇ ਪਾਸ ਨਹੀਂ ਹੋ ਸਕਦੇਗੇ ਕਦੇ ਵੀ ਆਪਣੇ ਜੀਵਨ ਨੂੰ ਅਸੀਂ ਸ਼ੁੱਧ ਨਹੀਂ ਕਰ ਸਕਦੇ ਕਦੇ ਵੀ ਕੋਈ ਚੋਰ ਠੱਗ ਜਿਹਦਾ ਗੁਰਬਾਣੀ ਦੇ ਵਿੱਚ ਜ਼ਿਕਰ ਕੀਤਾ ਨਾ ਉਹ ਇਸ ਸੰਸਾਰ ਦੇ ਵਿੱਚੋਂ ਤਰਿਆ ਹੈ ਤਾਂ ਉਹਦੇ ਤਰਨ ਦਾ ਮਤਲਬ ਕਾਰਨ ਇੱਕੋ ਹੀ ਆ ਵੀ ਉਹਨੇ ਆਪਣੇ ਕੀਤੇ ਮਾੜੇ ਕੰਮਾਂ ਦਾ ਪਛਤਾਵਾ ਕੀਤਾ ਗਾ। ਕਈ ਵਾਰ ਨਾ ਆਪਾਂ ਇਹ
ਸਕੂਲ ਦੀਆਂ ਕੰਧਾਂ ਤੇ ਲੈਣਾ ਵੀ ਲਿਖੀਆਂ ਪੜ੍ਹਨੇ ਆ। ਗਲਤੀ ਦਾ ਮਨੁੱਖ ਦੀ ਜ਼ਿੰਦਗੀ ਦੇ ਵਿੱਚੋਂ ਉਦੋਂ ਧੋਤਾ ਮੰਨਿਆ ਜਾਂਦਾ ਵੀ ਹੁਣ ਧੋਤੀ ਗਈ ਗਲਤੀ, ਸਾਫ਼ ਹੋ ਗਿਆ ਜੀਵਨ। ਕਦੋਂ? ਜਦੋਂ ਪਛਤਾਵੇ ਦੇ ਹੰਝੂ ਵਗਣ ਲੱਗ ਜਾਣ। ਜਾਣੀ ਕਿ ਮਨੁੱਖ ਦੀਆਂ ਜ਼ਿੰਦਗੀ ਦੀਆਂ ਬੁਰਾਈਆਂ ਨੂੰ, ਗਲਤੀਆਂ ਨੂੰ ਪਛਤਾਵੇ ਦੇ ਹੰਝੂਆਂ ਦਾ ਪਾਣੀ ਧੋਂਦਾ ਗਾ। ਪਰ ਸਾਡੇ ਜੀਵਨ ਜਿੱਦਾਂ ਮਾੜੇ ਕੰਮ ਦਾ ਪਛਤਾਵਾ ਕਿਤੇ ਨੇੜੇ ਤੇੜੇ ਵੀ ਨਹੀਂ ਹੈ। ਇਹ ਤਾਂ ਵੇਖਣਾ ਪੈਣਾ ਨਾ ਵੀ ਸਾਡੀ ਜ਼ਿੰਦਗੀ 'ਚ ਕਿਤੇ ਨਾ ਕਿਤੇ ਕੋਈ ਮਾੜੇ ਕੰਮ ਦਾ ਪਛਤਾਵਾ ਹੋਵੇ। ਮਾੜੇ ਕੰਮ ਕਰਦੇ ਵੀ ਹਾਂ, ਪਛਤਾਵਾ ਵੀ ਕੋਈ ਨਹੀਂ। ਇਹ ਥੋੜ੍ਹੀ ਆ ਵੀ ਕੋਈ ਹਿਸਾਬ ਕਿਤਾਬ, ਕੋਈ ਲੇਖਾ ਜੋਖਾ ਦੇਣਾ ਪਊਗਾ। ਨਾ ਨਾ ਨਾ, ਡਰ ਹੀ ਹੈ ਨਹੀਂ ਕੋਈ। ਚਲੋ, ਕਹਿਣ ਤੋਂ ਮੁਰਾਦ ਫਿਰ ਆਪਾਂ ਉਸ ਰੱਬੀ ਪਿਆਰੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਸੁਸ਼ੋਭਿਤ ਬਿਰਾਜਮਾਨ ਭਾਈ ਸਾਧਨਾ ਜੀ ਦੇ ਜੀਵਨ ਬਾਰੇ ਗੱਲ ਨੂੰ ਸਮਝਣਾਗਾ। ਭਗਤ ਸਾਧਨਾ ਜੀ ਦਾ ਜਿਹੜਾ ਜਨਮ ਆ 1180 ਦੇ ਵਿੱਚ ਹੁੰਦਾ। 1180 ਪਰ ਮਾਤਾ ਪਿਤਾ ਪਤਨੀ ਸੰਤਾਨ ਆ ਜਿਹੜੀ, ਉਹਦਾ ਕੋਈ ਕਿਤੇ ਵੇਰਵਾ ਨਹੀਂ ਆਇਆ। ਚਲੋ, ਵਾਹਿਗੁਰੂ ਭਲਾ ਕਰੇ, ਜਿਹੜਾ ਉਹਨਾਂ ਦਾ ਜਨਮ ਆਗਾ ਪਿੰਡ ਸਹਿਵਾਲ ਹੈਦਰਾਬਾਦ ਦੇ ਵਿੱਚ ਉਹਨਾਂ ਦਾ ਜਨਮ ਹੁੰਦਾ 1180 ਦੇ ਵਿੱਚ। ਭਗਤ ਨਾਮਦੇਵ ਜੀ ਉਹਨਾਂ ਦੇ ਸਮਕਾਲੀ ਸਨ। ਉਹਨਾਂ ਦੇ ਸਮੇਂ ਭਗਤ ਨਾਮਦੇਵ ਜੀ ਦਾ ਬਹੁਤ ਬੋਲਬਾਲਾ ਸੀ ਤੇ ਬਲਾਬਲ ਰਾਗ ਦੇ ਵਿੱਚ ਇੱਕ ਸ਼ਬਦ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਨਾ ਨੰਬਰ 858 ਤੇ ਸੁਸ਼ੋਭਤਾ, ਜੋ ਆਪਾਂ ਇਹ ਸ਼ਬਦ ਨੂੰ ਵਿਚਾਰਨਾ ਹੈ ਤੇ ਉਹਨਾਂ ਦਾ ਲਾਸਟ ਅਕਾਲ ਚਲਾਣਾ ਜਿਹੜਾ ਉਹ ਸਰਹੰਦ ਮੰਨਿਆ ਜਾਂਦਾ, ਜਾਣੀ ਕਿ ਪੰਜਾਬ ਦੀ ਧਰਤੀ ਤੇ ਮੰਨਿਆ ਜਾਂਦਾ ਗਾ। ਇਹ ਭਗਤ ਸਾਧਨਾ ਜੀ ਦੇ ਜੀਵਨ ਦਾ ਥੋੜਾ ਜਿਹਾ ਪੱਖ ਸੀਗਾ ਤੇ ਭਗਤ ਸਾਧਨਾ ਜੀ ਆਪਣੇ ਇਲਾਕੇ ਵਿੱਚ, ਆਪਣੇ ਨਗਰ ਦੇ ਵਿੱਚ ਰਹਿੰਦੇ ਹੋਏ ਕਿਸ ਕਿੱਤੇ ਦੇ ਨਾਲ ਸੰਬੰਧਿਤ ਸਨ? ਕਿਉਂਕਿ ਜਿਸ ਵੀ ਦਾਨੇ ਪੁਰਖ ਦਾ ਆਪਾਂ ਜੀਵਨ ਪੜ੍ਹਦੇ ਹਾਂ ਨਾ, ਉਹਦਾ ਜਨਮ ਅਕਾਲ ਚਲਾਣਾ 1180 ਦੇ ਵਿੱਚ ਇਹਨਾਂ ਦਾ ਜਨਮ ਹੋਇਆ, ਸਹਿਬਾਲ ਨਗਰ ਹੈਦਰਾਬਾਦ ਦੇ ਵਿੱਚ। ਤੇ ਕਰਦੇ ਕੀ ਸਨ? ਨਾਲ ਆਪਾਂ ਕਿੱਤੇ ਦਾ ਜ਼ਿਕਰ ਜ਼ਰੂਰ ਕਰਦੇ ਹਾਂ। ਕੋਈ ਵੀ ਰੱਬੀ ਪਿਆਰਾ ਗਾ ਉਹਦੇ ਕਿੱਤੇ ਦਾ ਜ਼ਿਕਰ ਜ਼ਰੂਰ ਆਉਂਦਾ। ਜਿਵੇਂ ਉਦਾਹਰਨ ਵਜੋਂ ਜੇ ਲਾਲੋ ਦੀ ਗੱਲ ਕੀਤੀ ਆ ਤਾਂ ਕਿੱਤਾ ਉਹਨਾਂ ਦਾ ਆਪਾਂ ਨੂੰ ਪਤਾ, ਕਾਰੀਗਰ ਨਾਲ ਸੰਬੰਧਿਤ ਆ, ਲੱਕੜ ਦੇ ਨਾਲ ਸੰਬੰਧਿਤ ਆ, ਲੱਕੜ ਨੂੰ ਤਰਾਸਦੇ ਨੇ, ਕੁਛ ਬਣਾਉਂਦੇ ਨੇ। ਜੇ ਭਾਈ ਮਰਦਾਨਾ ਜੀ ਦੀ ਗੱਲ ਕਰਦੇ ਆ ਤਾਂ ਉਹਨਾਂ ਦਾ ਕਿੱਤੇ ਦਾ ਵੀ ਜ਼ਿਕਰ ਕੀਤਾ ਜਾਂਦਾ। ਜੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ ਗੱਲ ਆਉਂਦੀ ਹੈ ਨਾ ਤੇ ਨਾਲ ਕਿੱਤਾ ਵੀ ਦੇਖਿਆ ਜਾਂਦਾ। ਕਿੱਤਾ, ਇਹ ਗੱਲ ਧਿਆਨ ਚ ਰੱਖਿਓ, ਕਿੱਤਾ ਹੱਥੀ ਕਿਰਤ ਕੋਈ ਵੀ ਵੱਡੀ ਛੋਟੀ ਨਹੀਂ ਹੁੰਦੀ। ਇਹ ਮਨੁੱਖ ਦੀ ਸੋਚ ਤੇ ਡਿਪੈਂਡ ਆ। ਕਈ ਵਾਰ ਬੰਦਾ ਨਾ ਕਿੱਤਿਆਂ ਨੂੰ ਨਫ਼ਰਤ ਕਰਨ ਲੱਗ ਜਾਂਦਾ ਗਾ। ਜਿਵੇਂ ਪਿੱਛੇ ਆਪਾਂ ਭਗਤ ਰਵਿਦਾਸ ਜੀ ਦੇ ਜੀਵਨ ਬਾਰੇ ਪੜ੍ਹਿਆ, ਰਵਿਦਾਸ ਢਵੰਤਾ ਢੋਰ ਨੀਤ। ਰਵਿਦਾਸ ਭਗਤ ਜੀ ਤਾਂ ਹੁਣ ਮਰੇ ਪਸ਼ੂ ਚੱਕਣ ਦਾ ਕਿੱਤਾ ਕਰਦੇ ਨੇ, ਜੋੜਾ ਜੁੱਤੀ ਗੰਢਣ ਦਾ ਕਿੱਤਾ ਕਰਦੇ ਨੇ, ਲੋਕ ਸੂਗ ਮੰਨਣ ਲੱਗ ਗਏ। ਭਗਤ ਰਵਿਦਾਸ ਜੀ ਤੋਂ ਸੂਗ ਮੰਨਣ ਲੱਗ ਗਏ ਨਾ, ਨਫ਼ਰਤ ਕਰਨ ਲੱਗ ਗਏ, ਇਹ ਗੱਲ ਨਹੀਂ ਹੈ। ਕਿਸੇ ਦਾ ਵੀ ਕਿੱਤਾ ਕੋਈ ਵੀ ਹੋ ਸਕਦਾ, ਸਭ ਦਾ ਕਿੱਤਾ ਜੋ ਹੈ ਉਹਨੂੰ ਸਲਾਮ ਹੈ। ਬੰਦਾ ਕਿਰਤ ਤਾਂ ਕਰਦਾ ਨਾ, ਚੋਰੀ ਠੱਗੀ ਨਹੀਂ ਕਰਦਾ ਗਾ, ਪਰ ਇਹ ਗੱਲ ਜ਼ਰੂਰ ਦੇਖਣੀ ਪਊ ਸਾਡੀ ਕਿਰਤ ਦੇ ਵਿੱਚ ਕਿਸੇ ਦਾ ਦਿਲ ਨਾ ਦੁਖੇ। ਸਾਡੀ ਕਿਰਤ ਕਰਦੇ ਹਾਂ, ਕਿਸੇ ਦਾ ਦਿਲ ਨਾ ਦੁਖੇ ਤੇ ਕਿਰਤ ਦੇ ਵਿੱਚ ਦੋ ਨੰਬਰ ਦਾ ਧੰਦਾ ਨਾ ਹੋਵੇ, ਸਾਫ਼ ਸੁਥਰੀ ਕਿਰਤ ਹੋਵੇ, ਫਿਰ ਉਹਨੂੰ ਰੱਬੀ ਨਿਯਮਾਂ ਦੇ ਮੁਤਾਬਕ ਮਾਨਤਾ ਹੈ। ਸਾਫ਼ ਸੁਥਰੀ ਭਾਵ ਕੀ ਹੈ? ਉਹਦੇ ਵਿੱਚ ਹੱਕ ਹਲਾਲ ਦੀ ਕਮਾਈ ਹੋਵੇ, ਸਾਡੇ ਕਰਕੇ ਕਿਸੇ ਦੀ ਜਾਨ ਨਾ ਖਤਮ ਹੋਵੇ, ਸਗੋਂ ਉਹ ਕਿਰਤ ਹੋਵੇ ਜਿਹੜੀ ਕਿਰਤ ਨਾਲ ਕਿਸੇ ਦੇ ਵਿੱਚ ਜਾਨ ਪੈਂਦੀ ਆ। ਹੁਣ ਕਿਸਾਨੀ ਕਿੱਤੇ ਨੂੰ ਮੰਨ ਲਓ ਆਪਾਂ ਕੀ ਕਹਿੰਦੇ ਹਾਂਗੇ,
बहुत चंगी करता अन्नदाता। एक तो रब आ ना परमेश्वर प्रभु परमात्मा उन्हू भी दाता कहा जाता, एक अन्न अगाउण वाले नू भी दाता कहा जाता। मतलब अन्न अगाउण वाला फल फ्रूट तैयार करने वाला कोई भाग का माली है, उन्हू दाते का खिताब मिलेगा, दाते रैंक मिलिया। क्यों मिलिया? क्योंकि वह किसी दे जान पा रहा, बिच किसी की जान कढ नहीं रहा, किसी इंसान की जान ना बचा रहा है अन्न दे। चलो सतगुरु भला करे, फिर पातशाह जी कहते साडी किरत विच कोई दो नंबर का पक्ष ना हो, किसी का हक असी खाण वाले च ना होइए, किसी का गल वढ़न वाले विच ना होइए। अपने आप नूं शुद्ध करत नाल, चंगी करत नाल, साफ काम दे नाल जोड़ के रखिए। किता भावें कोई भी है, बस उहदे विच दो नंबर का धंधा ना होवे। हुण जिहड़ा भगत रविदास जी ने उहनां दा आपां जिक्र कीता सी, क्योंकि भगत रविदास जी दा जिहड़ा किता गा उहदा तां जिक्र कीता वी उह लोकां दे घरां विचों मरे पशुआं नूं चुकदा। लिखो हुण पिछे लंघ के गया समां, कोई गावां दा हाल सी, आपां नूं सारिआं नूं पता किन्ना मंदड़ा हाल सी, ते शायद चक्कण वालिआं दा जिहड़ा चुखागा वह भी बहुते पिंडां च प्रबंध नहीं है, बहुते च हुंदा हैगा प्रबंध। अक्सर नूं वह मरे पशु नूं कोई तां चक्के ले जाऊगा ना, सगों सानूं उहदा सत्कार करना चाहीदा, उहदा दुरव्यवहार नहीं करना चाहीदा। पर लोक ने इह लोकां दा सुभाअ अजिहा हैगा, जे हुण मरे पशु चक्कण वाला कोई नहीं होगा तो फिर चक के सुट्टू कौन, बीमारी फैल जू जगत दे विच, कोई तां कम करूगा ना। हाँ एक सेवा भगत जी ये करते सन। हुण भगत सदना जी की गल अपने कोल अज, ते भगत सदना जी अपनी जिंदगी का जिहड़ा पिता पुरखी किता गा, वह मास बेचण का किता करते सी। जिवें भूमिया चोर कम तो करता सी ना, पर कम की करता सीगा, उन्हों पिता वालों दादे वालों उन्हां दे खून च चोरी करन दा किता मिला हुआ सी, चोरी करना। पर गुरमत अनुसार चोरी माड़ी है, गुरु दी जो आप ऐनक ला के देखांगे ना ज्ञान दी, उदों चोरी माड़ी है। चोर की हम्मा भरै ना कोई, चोर की है चंगा क्यों होए, भी भाई चोर की हम ही किसी ने नहीं भरनी। इवें जिवें भगत जी आ, मतलब कि वह मास का धंधा करते सन, ये गल चेते रखियो। बहुते जीवां दा, बहुते सूबियां दे विच, बहुते देशां दे विच जिहड़ी बंदे दी रोज दी मतलब के खाण पीण दी किरिया ना, जिहनूं आपां खुराक कह दईए, वह ज्यादातर मास नाल संबंधित आ। उत्थे कोई मास वढ़दा भी आ, कोई बेचदा भी आ, वह एक उहनां दा अपना पक्ष हैगा। पर चेता रखियो जदों कोई बंदा थोड़ा जिहा धर्म वाले चलवे पासे ना, ते उदों उहदे लई इदां दे किते सोहणो हट जांदे ने, सोहंदे नहीं हन। इह भगत जी दी जिंदगी दा इक ऐसा वरतारा, ऐसा समां वापरिया जिहदे संबंध विच उहनां नूं इह किता छड़ना पै गया। हुण पिता पुरखी किता गा मास बेचण दा किता गा, बकरियां नूं वढ़न दा किता गा, जिहनूं आपां कसाई पुणे दा किता कह दिंदे आ, भाव उह अज नहीं कल, कल नहीं परसों, रोजाना अपनी जिंदगी दे विच बकरे वढ़ वढ़ अलग अलग जीवां दी हत्या कर कर मार के उहनां नूं बेचदा है। पर जिथे वह कसाई पुणे का काम करते हैं ना, वो अपने वालों उन्हां कोल एक पत्थर आ जिहदे नाल मास नूं तोल के बेचते ने, बट्टा कह लो आपां, तराजू दे विच वो बट्टे नूं रखा जांदा। पर वो बट्टा एक विशेष किस्म का, जिहनूं बाणी दे विच भी सालग्राम लिखिआ, ते हिंदू लोग इस बट्टे नूं भगवान जान के, रब जान के इहदी पूजा करदे आ। एक विशेष पत्थर आ जिहदे विच काली धारी मन्नी जांदी आ, साल ग्राम विप पूजा, मतलब इहनूं विशेष मन्निया जांदा।
पर भगत धन्ना जी वाहिगुरु भगत सदना जी इस बट्टे दे नाल इस पत्थर दे नाल रोजाना मास तोल तोल बेचते ने। कहिंदे एक दिन की होया, कहिंदे उन्हां कोल ना कोई ऐसा दाना पुरख आया जिन्हें अपनियां अखां दे नाल अपने आपे दे नाल पूरे ध्यान दे नाल गौ दे नाल वेख्या भी भगत जी वाहिगुरु उस टाइम ते भगत नहीं उस टाइम ते कसाई ने भी ये बकरे दा मास बेचण वाला कसाई है ना जिहड़ा रोज गलत कम कर रहा हैगा जिहनूं असीं भगवान जाण के पूजदे आ इह उहनां पत्थरां दे नाल बट्टियां दे नाल मास तोड़ रहा है इहदी किरिया गलत आ। ਤੇ ਉਸ ਦਾਨੇ ਪੁਰਖ ਨੇ ਆ ਕੇ ਆਪਣੇ ਵੱਲੋਂ ਭਗਤ ਜੀ ਅੱਗੇ ਬੇਨਤੀ ਕੀਤੀ ਫਰਿਆਦ ਕੀਤੀ ਵੀ ਮੈਂ ਤਾਂ ਇੱਥੋਂ ਅੱਜ ਇੱਕ ਚੀਜ਼ ਮੰਗਣ ਲਈ ਆਇਆ ਤੇ ਮੈਨੂੰ ਉਹ ਤੂੰ ਦੇ ਦੇ। ਉਹ ਕਹਿੰਦਾ ਦੱਸੋ ਕੀ ਮੰਗਣਾ ਹੈ, ਮੇਰਾ ਕੰਮ ਹੀ ਆ ਵੀ ਜੋ ਵੱਧ ਤੋਂ ਵੱਧ ਮਾਸ ਮੰਗੇਗਾ ਕੋਈ ਹੋਰ ਮੰਗੇਗਾ ਮੈਂ ਤੁਹਾਨੂੰ ਦੇ ਦੂੰਗਾ, ਕਿੱਡੀ ਗੱਲ ਆ। ਕਹਿੰਦਾ ਮੈਂ ਤਾਂ ਇੱਥੋਂ ਸਿਰਫ ਬੱਟੇ ਲੈਣ ਆਇਆ। ਕਾਹਦੇ ਵਾਸਤੇ? ਕਿਉਂਕਿ ਤੇਰੇ ਲਈ ਇਹ ਆਮ ਬੱਟਾ ਪਰ ਮੇਰੇ ਲਈ ਇਹ ਖਾਸ ਆ। ਕਿਉਂ? ਕਿਉਂਕਿ ਇਹ ਸਾਲਗ੍ਰਾਮ ਆ ਨਾ ਜਿਹੜਾ ਇਹ ਬੱਟਾ ਅਸੀਂ ਇਹਨੂੰ ਭਗਵਾਨ ਜਾਣ ਕੇ ਰੱਬ ਜਾਣ ਕੇ ਇਹਦੀ ਪੂਜਾ ਕਰਦੇ ਹਾਂ, ਅਸੀਂ ਆਹ ਕੰਮ ਕਰਦੇ ਹਾਂ ਤੇ ਤੂੰ ਇਹ ਬੱਟੇ ਨਾ ਮੈਨੂੰ ਦੇ ਦੇ ਤਾਂ ਜੋ ਮੈਂ ਆਪਣੇ ਘਰ ਦੇ ਵਿੱਚ ਲਿਜਾ ਕੇ ਇਹਨਾਂ ਬੱਟਿਆਂ ਦੀ ਆਪਣੇ ਵੱਲੋਂ ਜਿਹੜੀ ਵੀ ਹੈ ਉਹ ਪੂਜਾ ਕਰ ਸਕਾਂ। ਚਲੋ ਭਗਤ ਜੀ ਕਹਿੰਦੇ ਵੀ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਂ ਤਾਂ ਮਾਸ ਤੋਲਣੀ ਆ, ਇਹਨਾਂ ਦੀ ਥਾਂ ਤੇ ਕੋਈ ਹੋਰ ਬੱਟਾ ਧਰ ਲੂੰਗਾ ਤੇ ਤੁਸੀਂ ਲੈ ਜਾਓ। ਤੇ ਆਪਣੇ ਵੱਲੋਂ ਬੱਟੇ ਨੇ ਜਿਹੜੇ ਉਹ ਉਸ ਦਾਨੇ ਪੁਰਖ ਨੂੰ ਦੇ ਦਿੱਤੇ। ਜਦੋਂ ਉਹ ਰੱਬੀ ਪਿਆਰਾ ਕੋਈ ਜਿਹੜਾ ਬੱਟੇ ਲੈ ਕੇ ਗਿਆ ਨਾ ਆਪਣੇ ਘਰ ਦੇ ਵਿੱਚ ਪਹੁੰਚਿਆ, ਉਹਨਾਂ ਬੱਟਿਆਂ ਨੂੰ ਉਹਨੇ ਆਪਣੀ ਭਾਸ਼ਾ ਦੇ ਅਨੁਸਾਰ ਇਸ਼ਨਾਨ ਕਰਵਾਇਆ, ਧੋਤੇ, ਸਾਫ ਕੀਤੇ ਤੇ ਇੱਕ ਸਪੈਸ਼ਲ ਆਸਣ ਲਾ ਕੇ ਉਹਨਾਂ ਦੇ ਉੱਪਰ ਧੂਹ ਬੱਤੀ ਕਰਨ ਦੇ ਲਈ ਜਾਣੀ ਕਿ ਉਹਨਾਂ ਦੀ ਪੂਜਾ ਕਰਨ ਦੇ ਲਈ ਸਜਾ ਦਿੱਤੇ, ਮੱਥਾ ਟੇਕਿਆ। ਰਾਤ ਪੈ ਗਈ, ਸੌਂ ਗਿਆ। ਰਾਤ ਨੂੰ ਕਹਿੰਦੇ ਇੱਕ ਅਜਿਹਾ ਘਟਨਾਕ੍ਰਮ ਹੋਇਆ ਵੀ ਜਿਹਨੂੰ ਆਪਾਂ ਇੱਕ ਸੁਪਨਾ ਕਹਿ ਸਕਦੇ ਹਾਂ ਵੀ ਸੁਪਨਾ ਆਇਆ। ਉਹ ਬੱਟੇ ਬੋਲ ਪਏ, ਉਹ ਬੱਟੇ ਨਾ ਬੋਲ ਪਏ, ਬੋਲਣ ਤੋਂ ਭਾਵ ਸੁਪਨੇ ਦੇ ਵਿੱਚ ਜਿਹੜਾ ਬੰਦਾ ਲੈ ਕੇ ਆਇਆ ਨਾ ਉਹਦੇ ਪਰਥਾਏ ਬੋਲਦੇ ਨੇ ਕਹਿੰਦੇ ਤੂੰ ਸਾਨੂੰ ਸਾਧਨੇ ਕੋਲੋਂ ਕਸਾਈ ਕੋਲੋਂ ਲਿਆ ਕੇ ਨਾ ਚੰਗਾ ਨਹੀਂ ਕੀਤਾ। ਤੇ ਉਹ ਕਹਿੰਦਾ ਵੀ ਕਿਉਂ ਮੈਂ ਚੰਗਾ ਕਾਹਤੋਂ ਨਹੀਂ ਕੀਤਾ ਗਾ? ਕਹਿੰਦੇ ਤੂੰ ਸਾਨੂੰ ਇੱਕ ਪੂਜਾ ਦਾ ਸਾਧਨ ਬਣਾ ਲਿਆ, ਸ਼ਾਇਦ ਤੂੰ ਤਾਂ ਕੇਵਲ ਸਾਨੂੰ ਬੱਟੇ ਮੰਨ ਕੇ ਲੈ ਕੇ ਆਏਗਾ, ਪਰ ਜਿਹੜੀ ਸਾਧਣੇ ਦੀ ਅੱਖਾਂ ਨਾ ਸਾਧਣੇ ਦੀ ਜਿਹੜੀ ਭਾਵਨਾ ਗੀ ਉਹ ਭਾਵਨਾ ਸਾਡੇ ਪ੍ਰਥਾਏ ਬੜੀ ਪਿਆਰੀ ਸੀ। ਬੇਸ਼ੱਕ ਅਸੀਂ ਰੋਜ਼ਾਨਾ ਦੀ ਕਿਰਿਆ ਮਾਸ ਤੋਲਣ ਦਾ ਕੰਮ ਕਰਦੇ ਹਾਂ, ਪਰ ਸਾਡੀ ਜਿਹੜੀ ਸਾਧਨੇ ਨਾਲ ਨੇੜਤਾ ਸੀ ਨਾ, ਸਾਧਨੇ ਦੇ ਨਾਲ ਮੇਲ ਜੋਲ ਸੀ, ਉਹ ਇਸ ਕਰਕੇ ਸੀ ਸਾਧਨਾ ਸਾਡੇ ਵਿੱਚੋਂ ਰੱਬ ਨੂੰ ਪਰਮੇਸ਼ਰ ਨੂੰ ਸਹੀ ਜਾਣਦਾ ਸੀ, ਉਹ ਸੱਚਮੁੱਚ ਨਾ ਦਿਲੋਂ ਪਿਆਰ ਕਰਦਾ ਸੀ ਸਾਨੂੰ, ਉਹ ਸਾਨੂੰ ਨਾ ਸੁੱਟਦਾ ਨਹੀਂ ਸੀ ਕਿਤੇ, ਉਹ ਸਾਨੂੰ ਨਾ ਸਪੈਸ਼ਲ ਕਿਤੇ ਸਾਂਭ ਕੇ ਨਹੀਂ ਸੀ ਰੱਖਦਾ, ਹਰ ਟਾਈਮ ਆਪਣੇ ਅੰਗ ਸੰਗ ਰੱਖਦਾ ਸੀਗਾ। ਅਸੀਂ ਸਾਧਨੇ ਦੇ ਘਰੇ ਖੁਸ਼ ਸੀ, ਪਰ ਤੂੰ ਸਾਨੂੰ ਲਿਆ ਕੇ ਚੰਗਾ ਕੰਮ ਨਹੀਂ ਕੀਤਾ। ਇਹ ਗੱਲ ਚੇਤੇ ਰੱਖੋ, ਸਿਰਫ ਸਮਝਣ ਦੇ ਲਈ ਆਪਾਂ ਇਹ ਗੱਲ ਕਰ ਰਹੇ ਹਾਂ, ਪੜ੍ਹ ਰਹੇ ਹਾਂ। ਚਲੋ ਉਸ ਪੁਜਾਰੀ ਨੇ ਸੋਚਿਆ ਵੀ ਚਲੋ ਜੇ ਇੱਦਾਂ ਦੀ ਘਟਨਾ ਵਾਪਰੀ ਆ, ਉਹਨੇ ਬੱਟੇ ਚੁੱਕੇ ਸਵੇਰੇ ਤੇ ਸਾਧਨਾ ਜੀ ਕੋਲ ਲਿਜਾ ਕੇ ਰੱਖ ਦਿੱਤੇ ਤੇ ਜਾ ਕੇ ਕੀ ਕਿਹਾ ਗਾ? ਕਹਿੰਦੇ ਵੀ ਅਸੀਂ ਇਹਨਾਂ ਨੂੰ ਨਹੀਂ ਲਿਜਾ ਸਕਦੇ, ਪਰ ਇੱਕ ਤੈਨੂੰ ਗੱਲ ਦੱਸ ਸਕਦੇ ਹਾਂ ਵੀ ਇਹ ਜਿਹੜੇ ਬੱਟੇ ਨੇ ਨਾ ਇਹ ਸਾਲਗ੍ਰਾਮ ਆ, ਇਹ ਪੂਜਣ ਯੋਗ ਨੇ ਤੇ ਇਹਨਾਂ ਦੀ ਤੂੰ ਪੂਜਾ ਕਰਿਆ ਕਰ। ਸਾਧਨਾ ਬੋਲ ਪਿਆ, ਕਹਿੰਦਾ ਮੈਨੂੰ ਪੂਜਾ ਤਾਂ ਨਹੀਂ ਕਰਨੀ ਆਉਂਦੀ, ਪਰ
मैं अपने किते नाल जुड़न करके इन्हां दा सत्कार बहुत कर दांगा, क्योंकि मैनूं रोज एक कम आउंदे आ ना, कम आउण करके। ते किसी भी दुकानदार ते आपां उदाहरण ला लो भी हरेक दुकानदार आ जिहड़ा उह बट्टियां नाल प्यार करदा ना, निक्कियां बट्टियां नाल भी प्यार करदा, उहदा मतलब इह मेरे किते नाल जुड़िया होया साधना। ते किते नाल जुड़े हुए जो भी भाव कम आने वाले कुछ साधन होण, उन्हां नूं सियाणा बंदा प्यार सत्कार करदा ते करना चाहीदा भी। चलो कहिंदा कोई गल नहीं, रब दी पूजा असीं कित्थे कर सकदे आं, असीं कसाई आंगे देखांगे। पर इउं मान लो भी साधने दे इक ना टीका रोज लगण दा इक साधन बन गया। अज इह दाना पुरख थोड़ा जिहा इहनूं कह गया, झंझोड़ गया, कह लो हलूणा दे गया। जिवें कोई शराबी होवे उहनूं हलूणा दित्ता जांदा वी ना भाई माड़ी है तेरे वास्ते छड्ड दे। कोई बंदा इन्नी गल कह के मुड़ गया, पर उह बंदे ने छड्डी तां नहीं पर सोच रिहा गा वी यार मैनूं कह के तां चंगे ली गया गा। कोई चोरियां करदा ना उहनूं कह दईए क्यों चोरियां करदा तेरे लई माड़ी गल आ। उन्हों भाव छड़न की आदत तो नहीं अजे तक बनी गई भी मैं चोरियां छड़दा, पर उहदे अंदर एक गल का एहसास जरूर होया भी मैं हाँ जो कर रहा है माड़ा कर रहा है। साधने अंदर भी थोड़ा जा एहसास तो होया, पर अज एक थोड़ी जी अलौक एक नवी घटना वापरती है। वह कि घटना वापरती है, साधने के मन में ख्याल बन गया भी जिहड़ी गल नूं दाना पुर कह के गया यार पूजा करन दी ते आपां करिया करांगे आपां छड्डणी नहीं। सचमुच साधने ने साल ग्राम दी पूजा करनी शुरू कर दी, जानी कि पत्थर पूजना शुरू कर दिता। अजे जीवन का जिहड़ा अजिहा पक्ष हैगा भी उह जी सही सुचज्जे ढंग नाल गल नूं समझिया नहीं गया, पर एक दिन वह आऊगा जिदे गुरु नानक पातशाह ने बाणी च बहाता। अजे वह अवस्था नहीं बनेगी, अजे वह समा नहीं आएगा। हुण नगर दे विच रौला पै गया, हैदराबाद विच ना रौला पै गया, साहिबाल दे विच रौला पै गया। की रौला पै गया भी सदना है तो मुसलमान कसाई आ पर पत्थर पूजन लग गया, गलत काम करन लग गया। है तो कसाई है ना, काम गलत करन लग गया, माड़ी गल है। उहदे लई जाके लोक उहदे इउं कह लो परिवार वाले उहदे कोड़मे चों उहदे आसे पासों जिन्हां नाल माड़ी मोटी बोलचाल आ लिहाज भाजा जांदे ने जाके टोकदे ने। ते सदने ने इक गल कही आ, कहिंदा मैनूं ना कोई पत्थर पूजण दे नाल कोई हिंदू धर्म दी रीति करन दे नाल जां मुसलमानी तरीके दे नाल नवाजां पढ़न दे नाल रोजे रखण दे नाल कोई मतलब नहीं। मैनूं तां रब ना इउं लगदा भी मेरे अंग संगी आ। थोड़ी जी अंदरली बोली बोलती, थोड़ा जिहा अंदरों खुल गया कह लो। ते हुण अज की होया, अज मास भी बेच रहा गा ते थोड़ा जिहा धर्म दीआं गल्लां भी करन लग गया। ਉਹ ਆਪਾਂ ਪਹਿਲਾਂ ਗੱਲ ਕੀਤੀ ਸੀ ਵੀ ਚਲੋ ਮਾਸ ਵੇਚਣਾ ਇੱਕ ਅਲੱਗ ਵਿਸ਼ਾ, ਕਸਾਈ ਪੁਣੇ ਦਾ ਕੰਮ ਕਰਨਾ ਇੱਕ ਅਲੱਗ ਵਿਸ਼ਾ। ਬਹੁਤੇ ਸੂਬੇ ਅਜਿਹੇ ਨੇ, ਦੇਸ਼ ਅਜਿਹੇ ਨੇ ਜਿੱਥੇ ਰੋਜ਼ ਦੀ ਖਾਣ ਪੀਣ ਦੀ ਜਿਹੜੀ ਭਾਵ ਕਿਰਿਆ ਗੀ ਉਹਦੇ ਵਿੱਚ ਮਾਸ 70% 80% ਵਰਤਿਆ ਜਾਂਦਾ ਗਾ। ਬਹੁਤੇ ਥਾਂ ਅਜਿਹੇ ਨੇ, ਪਰ ਉਹਨਾਂ ਬਾਰੇ ਸਾਡਾ ਕੀ ਖਿਆਲ ਆ, ਉਹਨਾਂ ਬਾਰੇ ਬਾਣੀ ਦਾ ਕੀ ਖਿਆਲ ਆ, ਇਹ ਪੁੱਛਣਾ ਪਊਗਾ। ਉਹਨਾਂ ਬਾਰੇ ਕੀ ਕਹਿ ਸਕਦੇ ਅਸੀਂ? ਚਲੋ ਪਾਤਸ਼ਾਹ ਨੇ ਬਾਣੀ ਦੇ ਵਿੱਚ ਗੱਲ ਕਲੀਅਰ ਕੀਤੀ, ਉਹ ਕਦੇ ਫਿਰ ਆਪਾਂ ਪੱਖ ਉਚਾਰਾਂਗੇ। ਇੱਥੇ ਗੱਲ ਸੀ ਵੀ ਗੱਲ ਥੋੜੀ ਜੀ ਚੰਗਿਆਈ ਦੀ ਵੀ ਕਰਨੀ ਤੇ ਬੱਕਰੇ ਵੱਢੀ ਜਾਣੇ, ਜਾਣੀ ਕਿ ਗੱਲ ਇਮਾਨਦਾਰੀ ਦੀ ਵੀ ਕਰਨੀ ਠੱਗੀਆਂ ਵੀ ਮਾਰੀ ਜਾਣੀਆਂ, ਜਾਣੀ ਕਿ ਗੱਲ ਆਪਣੇ ਜੀਵਨ ਦੇ ਵਿੱਚ ਥੋੜੀਆਂ ਜਿਹੀਆਂ ਸੋਹਣੀਆਂ ਸੋਹਣੀਆਂ ਵੀ ਕਰਨੀਆਂ, ਚੰਗੀਆਂ ਵੀ ਕਰਨੀਆਂ ਤੇ ਨਾਲ ਨਾਲ ਚੋਰੀਆਂ ਵੀ ਕਰੀ ਜਾਣੀਆਂ। ਬਾਣੀ ਕਹਿੰਦੀ ਆ ਨਾ ਹਿਰਦੇ ਕਪਟ ਮੁੱਖ ਗਿਆਨੀ, ਗੱਲਾਂ ਗਿਆਨ ਦੀਆਂ ਕਰਨੀਆਂ ਹਿਰਦੇ ਵਿੱਚ ਕਪਟ ਆ, ਇਹ ਗੱਲ ਨਹੀਂ ਜੱਚਦੀ। ਜਾਂ ਤਾਂ ਤੂੰ ਗਿਆਨ ਵਾਲੇ ਪਾਸੇ ਹੋ ਜਾ ਤੇ ਜਾਂ ਤੂੰ ਕਪਟ ਵਾਲੇ ਪਾਸੇ ਹੋ ਜਾ, ਤੇਰੇ ਤੇ ਕਿਹੜਾ ਤਲਵਾਰ ਧਰੀ ਹੈ ਕਿਸੇ ਨੇ। ਜਾਂ ਚੋਰੀਆਂ ਕਰ ਲਾ ਤੇ ਜਾਂ ਫਿਰ ਭਾਈ ਸਿੱਧੇ ਰਸਤੇ ਤੇ ਆ ਜਾ, ਇੱਕ ਕੰਮ ਕਰ ਲਾ, ਦੋਨਾਂ ਚੋਂ ਤੇਰੀ ਮਰਜ਼ੀ ਆ। ਜਾਣੀ ਕਿ ਸਾਨੂੰ ਸਮਝਾ ਤਾ ਪਾਤਸ਼ਾਹ ਨੇ
चाहे तो हक खाने वाले पास ही खड़ जा भी मैं तो लक बन ले जा रहा, चाहे पांच रुपये चाहे दस रुपये चाहे पचास चाहे लख खाव, मैं तो किसी का हक खाना ही खाना, बस मेरा तो किता ही है। फिर गुरु साहब कहिंदे धर्मां वाली गल ना कर, अवर उपदेश है आप ना कर, भी लोगों नूं उपदेश ना दे, जे तू आप करन जोगा फिर लोगों नूं उपदेश दे दे, इह तां आम जी गल है ना। जे शराब आप पीना तू दूजे नूं नहीं कह सकदा भी छड्ड दे माड़ी हुंदी, अगला कोई पहलां तू छड्ड। चलो हुण गल की है भी साधने दी जिंदगी दे विच ने तां मास मिस बेचण दा कम भी आ, ते नाले थोड़ा थोड़ा राम दी अल्लाह दी गल भी करदा गा, पर वाहिगुरु ने जदों किसे नूं बदलना होवे ना उह विध बना दिंदा, ਉਹ ਕੋਈ ਨਾ ਕੋਈ ਢੰਗ ਬਣਾ ਆਉਂਦਾ, ਕੋਈ ਨਾ ਕੋਈ ਉਹ ਹੱਲ ਕਰ ਦਿੰਦਾ ਗਾ। ਹੱਲ ਕੀ ਹੋਇਆ ਵੀ ਅੱਜ ਰੋਜ਼ ਦਾ ਗਾਹਕ ਆਉਣ ਵਾਲਾ ਰਿਆਣਾ ਦਾ ਪੱਕਾ ਗਾਹਕ ਆ ਗਾ, ਸਦਨਾ ਜੀ ਕੋਲੇ ਪਹੁੰਚ ਗਿਆ ਤੇ ਆ ਕੇ ਬੇਨਤੀ ਕੀਤੀ, ਕਹਿੰਦਾ ਸਦਨਿਆ ਭਰਾਵਾ ਮਾਸ ਲੈ ਕੇ ਜਾਣਾ ਗਾ। ਸਦਨੇ ਨੇ ਜਵਾਬ ਦਿੱਤਾ ਕਹਿੰਦਾ ਨਹੀਂ ਹੁਣ ਨਹੀਂ ਮਿਲਣਾ। ਉਹ ਕਹਿੰਦਾ ਵੇਖ ਲਾ ਮੈਂ ਤੇਰਾ ਪੱਕਾ ਗਾਹਕ ਆ ਗਾ। ਚਲੋ ਬੰਦੇ ਦੇ ਅੰਦਰ ਹੋ ਹੀ ਜਾਂਦਾ ਵੀ ਗਾਹਕ ਪੱਕਾ ਗਾਹਕ ਟੁੱਟ ਜੂਗਾ, ਬੰਦਾ ਕਈ ਵਾਰ ਦੁਕਾਨ ਬੰਦ ਵੀ ਕਰਦੇ ਨਾ, ਕੋਈ ਪੱਕਾ ਗਾਹਕ ਅਜੇ ਤਾਂ ਵੀ ਖੋਲਣੀ ਪੈ ਜਾਂਦੀ ਵੀ ਕੋਈ ਗੱਲ ਨੀ ਯਾਰ ਖੋਲ ਲੈਂਦੇ ਆ, ਤਾਂ ਕੀ ਫਰਕ ਪੈਂਦਾ, ਤੂੰ ਰੋਜ਼ ਦਾ ਆਉਣ ਵਾਲਾ ਗਾ। ਹੁਣ ਸਾਧਣੇ ਨੂੰ ਜਦੋਂ ਆ ਕੇ ਕਿਹਾ ਵੀ ਮੈਂ ਰੋਜ਼ ਦਾ ਪੱਕਾ ਗਾਹਕ ਆ ਤੇਰਾ, ਸਾਧਣਾ ਕਹਿੰਦਾ ਮਾਸ ਤਾਂ ਨਹੀਂ ਹੈ ਪਰ ਚਲੋ ਮੈਂ ਕੋਸ਼ਿਸ਼ ਕਰਦਾ ਹੱਲ ਕਰਦਾ, ਕੋਈ ਆਪਣੇ ਵੱਲੋਂ ਛੁਰੀ ਚੱਕੀ ਆਪਣੇ ਪੱਕੇ ਗਾਹਕ ਨੂੰ ਮਾਸ ਦੇਣ ਦੇ ਲਈ ਬੱਕਰੇ ਵੱਲ ਚੱਲ ਪਿਆ, ਜੋ ਇਤਿਹਾਸ ਦੱਸਦਾ ਗਾ। ਜਦੋਂ ਜ਼ਿੰਦਗੀ ਦੇ ਵਿੱਚੋਂ ਕੁਛ ਬਦਲਾਅ ਆਉਂਦਾ ਕੁਝ ਫਰਕ ਪੈਂਦਾ ਗਾ, ਜਦੋਂ ਬੱਕਰੇ ਵੱਲ ਚੱਲ ਪਿਆ ਨਾ ਤੇ ਬੱਕਰੇ ਦੇ ਕੋਲ ਜਾ ਕੇ ਸੋਚਣ ਲੱਗ ਗਿਆ ਵੀ ਜੇ ਤਾਂ ਬੱਕਰੇ ਨੂੰ ਹੁਣੇ ਮਾਰਦੇ ਆ ਖਤਮ ਕਰਦੇ ਆ ਫਿਰ ਤਾਂ ਇਹ ਸਵੇਰ ਤੱਕ ਹੋ ਜਾਊਗਾ ਬਾਸਾ, ਬੇਹਾ ਹੋ ਜਾਊਗਾ, ਤੇ ਬੇਹਾ ਜਿਹੜਾ ਹੈ ਉਹ ਸਹੀ ਰੇਟ 'ਚ ਨਹੀਂ ਵਿਕਣਾ, ਹੋ ਸਕਦਾ ਨਾ ਹੀ ਵਿਕੇ। ਤੇ ਜੇ ਆਪਾਂ ਇਹਨੂੰ ਮੋੜਦੇ ਹਾਂ ਗੱਲ ਫੇਰ ਵੀ ਨਹੀਂ ਜਚਦੀਗੀ। ਚੱਲ ਕਹਿੰਦਾ ਆਪਾਂ ਇਹਨੂੰ ਬੇਹਾ ਵੀ ਨਹੀਂ ਕਰਦੇ, ਬੱਕਰੇ ਨੂੰ ਸਾਰਾ ਵੀ ਨਹੀਂ ਵੱਢਣਾ ਤੇ ਆਪਾਂ ਗਾਹਕ ਵੀ ਨਹੀਂ ਮੋੜਨਾ, ਇਹਦੀ ਇੱਕ ਅੱਧੀ ਟੰਗ ਵੱਢ ਲੈਂਦੇ ਹਾਂ ਖੁਰੜੇ ਵੱਢ ਦਿੰਦੇ ਹੈਗੇ, ਇਹਨੇ ਤਾਂ ਮਰ ਹੀ ਜਾਣਾ, ਹੁਣ ਨਹੀਂ ਸਵੇਰੇ ਮਰ ਜੂ, ਵੱਢ ਹੀ ਦੇਣਾ ਖਤਮ ਹੀ ਕਰ ਦੇਣਾ ਗਾ। ਜਦੋਂ ਆਪਣੇ ਅੰਦਰ ਹੀ ਭਾਵਨਾ ਬਣਾ ਲਈ ਨਾ ਵੀ ਚੱਲ ਖੋਰੜੇ ਵੱਢ ਕੇ ਉਹਨੂੰ ਜਿੰਨਾ ਦਾ ਮਤਲਬ ਆ ਉਹਨਾਂ ਹੱਲ ਕਰ ਦਿੰਦੇ ਹਾਂ, ਇਹਨੂੰ ਸਵੇਰੇ ਵੱਢ ਕੇ ਪੂਰਾ ਖਤਮ ਕਰ ਦਾਂਗੇ। ਜਦੋਂ ਆਪਣੇ ਵੱਲੋਂ ਬੱਕਰੇ ਦੀ ਲੱਤ ਫੜੀ ਤੇ ਛੁਰੀ ਚਲਾਉਣ ਲੱਗਿਆ ਬੱਕਰਾ ਹੱਸ ਪਿਆ। ਚਲੋ ਇਹ ਗੱਲ ਚੇਤਾ ਰੱਖਿਓ ਵੀ ਪਸ਼ੂ ਨਾ ਕਦੇ, ਜਿਵੇਂ ਆਪਾਂ ਕਈ ਵਾਰ ਇਤਿਹਾਸ ਵਿੱਚੋਂ ਸੁਣ ਲੈਂਦੇ ਹਾਂ ਵੀ ਪਸ਼ੂ ਬੋਲ ਪਏ, ਜਾਂ ਆਪਾਂ ਹੁਣੀ ਗੱਲ ਕੀਤੀ ਸੀ ਪੱਥਰ ਬੋਲ ਪਿਆ, ਵੈਸੇ ਪੱਥਰ ਬੋਲਦਾ ਕੋਈ ਨਹੀਂ, ਪਸ਼ੂ ਸਾਡੇ ਵਾਲੀ ਕੋਈ ਬੋਲੀ ਨਹੀਂ ਬੋਲਦਾ ਗਾ, ਸਾਡੇ ਵਾਂਗੂ ਕੋਈ ਹੱਸਦਾ ਨਹੀਂ ਹੈ, ਪਰ ਜਿਹੜਾ ਬੰਦਾ ਰੋਜ਼ ਕਿਸੇ ਕਿੱਤੇ 'ਚ ਜੁੜਿਆ ਹੋਇਆ ਨਾ ਉਹਨੂੰ ਆਪਣੇ ਉਸ ਸਾਧਨ ਦੇ ਵਿੱਚੋਂ ਆਵਾਜ਼ ਸੁਣਨ ਲੱਗ ਜਾਂਦੀ ਆ। ਜਿਵੇਂ ਕੋਈ ਡਰਾਈਵਰ ਆ ਉਹਨੂੰ ਗੱਡੀ ਦੀ ਗੈਰ ਕਾਨੂੰਨੀ ਆਵਾਜ਼ ਸੁਣੂਗੀ, ਜਦੋਂ ਕੋਈ ਕਿਸੇ ਤਰ੍ਹਾਂ ਦਾ ਫਲਟ ਪੈਂਦਾ ਨਾ ਝੱਟ ਪਤਾ ਲੱਗਦਾ, ਨਾਲੇ ਚਾਰ ਚੁਫੇਰੇ ਰੌਲਾ ਬਹੁਤ ਪੈ ਰਿਹਾ, ਗੱਡੀਆਂ ਲੰਘ ਰਹੀਆਂ ਨੇ ਰੌਲਾ ਪੈ ਰਿਹਾ, ਖੜਕਾ ਹੋ ਰਿਹਾ, ਫਿਰ ਵੀ ਉਹਦੇ ਕੰਨ ਪਕੜਨਗੇ ਵੀ ਇੰਜਣ ਦੇ ਵਿੱਚੋਂ ਜਿਹੜੀ ਆਵਾਜ਼ ਆਉਂਦੀ ਨਾ ਗਲਤ ਆ, ਇਹਦਾ ਮਤਲਬ ਗੱਡੀ ਦਾ ਇੰਜਣ ਬੋਲ ਪਿਆ ਨਾ, ਹੈ ਤਾਂ ਲੋਹ ਹੀ ਆ ਪਰ ਸਮਝ ਆ ਗਈ ਵੀ ਹਾਂ ਹੈਗੀ ਇਹ ਗੱਲ। ਪਸ਼ੂਆਂ ਦੇ ਵਿੱਚ ਰਹਿਣ ਵਾਲਾ ਬੰਦਾ ਪਸ਼ੂ ਦੀ ਭਾਵਨਾ ਸਮਝ ਜਾਂਦਾ, ਪਸ਼ੂ ਬਿਮਾਰ ਲੱਗਦਾ ਗਾ, ਚੁੱਪ ਜਿਹਾ ਨਾ ਬਿਮਾਰ ਲੱਗਦਾ ਗਾ, ਪਸ਼ੂ ਰੱਜਿਆ ਗਾ ਖੁਸ਼ ਆ ਤਾਂ ਵੀ ਬੰਦੇ ਨੂੰ ਪਤਾ ਲੱਗ ਜੂ ਪਸ਼ੂ ਦਾ ਚਿਹਰਾ ਖੁਸ਼ ਆ। ਬਿਲਕੁਲ ਚਲੋ, ਕਹਿਣ ਤੋਂ ਮੁਰਾਦ ਵੀ ਜਿਸ ਕਿੱਤੇ ਨਾਲ ਬੰਦਾ ਸੰਬੰਧਿਤ ਹੋਵੇ ਉਹ ਕਿੱਤੇ ਦੇ ਵਿੱਚੋਂ ਨਾ ਆਵਾਜ਼ ਸੁਣਨ ਲੱਗ ਜਾਂਦਾ ਬੰਦਾ। ਹੁਣ ਬੱਕਰਾ ਹੱਸ ਪਿਆ, ਖਿੜ ਖੜਾ ਕੇ ਹੱਸਿਆ, ਵੈਸੇ ਅਸੀਂ ਸਮਝ ਨਹੀਂ ਸਕਦੇ ਇਸ ਗੱਲ ਨੂੰ, ਤਾਂ ਸਾਧਨਾ ਜੀ ਸਮਝਣਗੇ ਵੀ ਉਹ ਬਸ ਜਿਹੜਾ ਆਪਣਾ ਬੱਕਰਾ ਸੀ ਉਹਦੀ ਹਾਸੀ ਨੂੰ ਕਿਵੇਂ ਸਮਝਿਆ। ਜਦੋਂ ਹੱਸਿਆ ਨਾ ਤੇ ਬੱਕਰਾ ਹੱਸਣ ਤੋਂ ਬਾਅਦ ਰਮਜ ਵੀ ਦੇ ਗਿਆ, ਅੰਦਰੂਨੀ ਲੈਵਲ ਤੇ ਬੋਲ ਵੀ ਪਿਆ, ਜਿਹਨੂੰ ਆਪਾਂ ਕਹਿ ਦਈਏ ਕੀ ਬੋਲ ਪਿਆ, ਕਹਿੰਦਾ ਸਦਣਿਆ ਸਦਣਿਆ, ਕਹਿੰਦਾ ਬੜੇ ਵਾਰੀ ਤੂੰ ਮੈਨੂੰ ਵੱਢਿਆ,
बड़े बारी मैं तैनू वड्डिया। इहदा बाणी च भी लिखा ना भी बंदा अपने मां दे ते अपने बाप दे ना नहीं गिण सकदा भी किन्ने ने साडे। आ जिहड़े मौजूदा दौर च असीं रहिंदे आ ना इहदे तां इक्को ही आ भी हाँ मैं फलाना सिंह दा पुत्तर हाँ, फलानी मेरी मां गी, पर कीतिया के माई बाप किन्ने क होए ने साढ़े कोई गिणती नहीं। किन्ने क वारी असीं मरे हाँ, किन्ने क वारी नवे मां बाप मिले ने, किन्ने क सानू छड़ने पै गए, अणगिणत हिसाब किताब है। वो बाणी के आधार से बकरा बोल पे भी बड़े बारी मैं तेनू वड्डिया, बड़े बारी तू मैनू वड्डिया गा, पर देख ला वो अपना एक दूजे नू वड्ढण वाला सिस्टम ना चलदा आया चलदा रहूगा, पर तू अज कुछ ज्यादती कर जाएगा। भावे मैं घंटा गुजरना अपनी रात लंघाउणी आ ते भावे छे घंटिआं दी रात लंघाउणी आ, पर मेरी हुण लत्त वड्ढ के लै जाएगा ते छे घंटे सारी रात मैं किवें गुजारूंगा, ये मेरे दिल नू पुछ के देख। माड़ी गल आ तेरी, वड्ढना तां धौण तों वड्ढ ला, इउं तड़फाउण वाले पक्ख ते ना वड्ढ। मतलब इउं कह लो भी अंदरों झंझोड़िया गया साधना। बकरे बोलण तों भाव की आ, अंदरों आवाज साधने दे अंदरों आवाज आई भी जो तू कर रहा है ना तेरे लिए गलत आ। थोड़ा जिहा हवाला पिछे जाके ले लो, भूमिंगे चोर की गल आपां बड़े वारी सुनी है ना, हुण भूमिंगे चोर नूं गुरु नानक साहिब ने कीता भी चोरियां कर ली, मैनूं नहीं मतलब है, कर लिया करी कोई गल नहीं। पर आ तीन गल्लां चेते रखी, किहड़ियां किहड़ियां गल्लां सी भी, एक तां नंबर एक याद रखे सच बोली, उह कहिंदा ठीक आ। नंबर दो, किसे दा खा के हराम ना करी, उह कहिंदा ठीक आ। नंबर तीन, कदे भी तू किसे गरीब दी चीक सुने ना ते उत्थे जाके खड़ना, मतलब गरीब दे नाल खड़ना जाके, लै गरीब ते है पै करी माड़ी मोटी दया करी। हुण गुरु नानक साहिब ने किते भी नहीं कहा भी चोरियां छड़ दे, आ तीन काम करनी रमज देती एक, तिने काम ही वह ने जिन्हां दे काम जिहड़े काम करन दे नाल चोरी आपे छड्डी जाऊगी, तिने काम ही होणगे। ਇੱਥੇ ਭਾਵ ਭੂਮੀਏ ਚੋਰ ਨੂੰ ਤਿੰਨੇ ਬਚਨਾਂ ਨੂੰ ਅਪਣਾ ਕੇ ਆਪਣੀ ਜ਼ਿੰਦਗੀ ਦੇ ਵਿੱਚ, ਆਪਣੀ ਜ਼ਿੰਦਗੀ ਦੇ ਤਿੰਨੇ ਗੱਲਾਂ ਲਿਆ ਕੇ ਚੋਰੀ ਤੋਂ ਆਪਣੇ ਆਪ ਤੌਬਾ ਕਰਨੀ ਪੈਗੀ। ਮੈਂ ਅੱਜ ਤੋਂ ਬਾਅਦ ਚੋਰੀ ਨਹੀਂ ਕਰਨੀ। ਦਾਦਾ ਵੀ ਚੋਰੀ ਕਰਦਾ, ਪੜਦਾਦਾ ਵੀ ਚੋਰੀ ਕਰਦਾ, ਪਿਓ ਵੀ ਚੋਰੀ ਕਰਦਾ ਸੀ, ਖੂਨ ਦੇ ਵਿੱਚ ਆ ਚੋਰੀ ਤਾਂ, ਡੀਐਨਏ ਬਦਲਿਆ ਨਹੀਂ ਜਾ ਸਕਦਾ, ਪਰ ਬਾਬੇ ਨਾਨਕ ਨੇ ਬਦਲਤਾ, ਸੁਭਾਅ ਬਦਲਤਾ ਬਾਬੇ ਨਾਨਕ ਨੇ। ਇਸੇ ਕਰਕੇ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨੂੰ ਆਪਾਂ ਸਾਰੇ ਸਮਰਪਿਤ ਹਾਂ ਤੇ ਸਮਰਪਿਤ ਹੋਣਾ ਵੀ ਚਾਹੀਦਾ ਹੈਗਾ, ਗੁਰੂ ਬਖਸ਼ਿਸ਼ ਕਰੇ। ਹੁਣ ਇੱਥੇ ਸਾਧਨਾ ਵੀ ਅੰਦਰੋਂ ਤੌਬਾ ਕਰਨ ਲੱਗ ਗਿਆ, ਬਸ ਛੁਰੀ ਹੱਥ ਚੋਂ ਡਿੱਗ ਪਈ, ਉੱਠ ਕੇ ਆ ਗਿਆ, ਬੱਕਰੇ ਦਾ ਰੱਸਾ ਲਾਹਤਾ ਤੇ ਆ ਕੇ ਨਾ ਜਿਹੜਾ ਗਾਹਕ ਆਇਆ ਸੀ ਉਹਦੇ ਅੱਗੇ ਹੱਥ ਬੰਨ ਲਏ, ਕਹਿੰਦਾ ਜਾ ਭਰਾਵਾ ਮੈਂ ਅੱਜ ਤੋਂ ਬਾਅਦ ਕੰਮ ਹੀ ਛੱਡਿਆ, ਅੱਜ ਤੋਂ ਬਾਅਦ ਮੈਂ ਕੰਮ ਹੀ ਛੱਡਿਆ, ਮੈਂ ਨਹੀਂ ਇਹ ਕੰਮ ਕਰਨਾ ਗਾ। ਇਤਿਹਾਸ ਦੱਸਦਾ ਉਸੇ ਦਿਨ ਤੋਂ ਪਰਮੇਸ਼ਰ ਦੀ, ਪਰਮਾਤਮਾ ਦੀ, ਰਾਮ ਦੀ, ਭਗਵਾਨ ਦੀ ਪੂਜਾ ਆਰੰਭ ਕਰ ਦਿੱਤੀ। ਚਲੋ ਉਸ ਟਾਈਮ ਦੀ ਉਹ ਪੂਜਾ ਕੀ ਜਿਹੜੀ ਲੋਕ ਰੀਤ ਮੁਤਾਬਕ ਆ, ਇਹ ਗੱਲ ਧਿਆਨ ਚ ਰੱਖਣੀ ਆ, ਕਿਉਂਕਿ ਗੁਰਮਤ ਤਾਂ ਕਿਸੇ ਅਸ ਸਪੈਸ਼ਲ ਪੂਜਾ ਨੂੰ ਮੰਨਦੀ ਨਹੀਂ ਨਾ ਵੀ ਪੱਥਰ ਪੂਜਾ ਕੋਈ ਮੂਰਤੀ ਪੂਜਾ, ਪਰ ਉਸ ਟਾਈਮ ਤੇ ਭਗਤ ਜੀ ਨੂੰ ਮੂਰਤੀ ਪੂਜਣੀ ਪਈ ਕਿਉਂਕਿ ਲੋਕ ਉਸ ਪੱਖ ਤੇ ਵਾਲੇ ਸੀਗੇ। ਪਰ ਅਸੀਂ ਤਾਂ ਬਹੁਤ ਸਿਆਣੇ ਹਾਂ, ਗੁਰੂ ਦੀ ਬਖਸ਼ਿਸ਼ ਆ ਵੀ ਅਸੀਂ ਉਸ ਚੀਜ਼ ਨੂੰ ਨਹੀਂ ਮੰਨਦੇ ਗੇ, ਪਰ ਬਾਅਦ ਵਿੱਚ ਭਗਤ ਜੀ ਨੇ ਸਾਰਾ ਕੁਛ ਛੱਡਤਾ ਸੀਗਾ, ਕਦੋਂ ਛੱਡਿਆ ਇਹ ਵੀ ਗੱਲ ਦੇਖਣੀ ਆ। ਹੁਣ ਅੱਜ ਭਗਤ ਜੀ ਹਨ ਮੁਸਲਮਾਨ ਕਸਾਈ ਨੇ ਤੇ ਉਹਨਾਂ ਨੇ ਆਪਣੇ ਵੱਲੋਂ ਮੂਰਤੀ ਪੂਜਾ ਸ਼ੁਰੂ ਕਰਤੀ, ਇਉਂ ਕਹਿ ਲਓ ਕ੍ਰਿਸ਼ਨ ਦੀ, ਰਾਮ ਦੀ, ਭਗਵਾਨ ਦੀ ਪੂਜਾ ਸ਼ੁਰੂ ਕਰਤੀ ਜਿਵੇਂ ਲੋਕ ਕਰਦੇ ਸੀ, ਪੱਥਰ ਨੂੰ ਇੱਕ ਥਾਂ ਤੇ ਲਾ ਕੇ ਉਹਨੂੰ ਸਪੈਸ਼ਲ ਧੂਫ ਦਿਖਾਉਣੀ, ਸਪੈਸ਼ਲ ਏਦਾਂ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਹੁਣ ਕੀ ਹੋਇਆ, ਕਿਉਂਕਿ ਆਪ ਜੀ ਨੂੰ ਪਤਾ ਨਾ ਵੀ ਜਿੱਥੇ ਕਿਤੇ ਥੋੜਾ ਬਹੁਤਾ ਬੰਦੇ ਕੋਲੇ ਸੱਚ ਹੋਵੇ ਉਹਦੇ ਮਗਰ ਬਹੁਤ ਪੈਂਦੇ ਆ ਲੋਕ, ਸਮਝਦਾਰ ਬੰਦਾ ਨੀ ਮਗਰ ਪੈਂਦਾ, ਜਿਹੜੇ ਬੇਸਮਝੇ ਹੁੰਦੇ ਨੇ ਤੇ ਜਿਹੜੀ ਸਮਝ ਆ ਨਾ ਇਹ ਸਟਾਰ ਲਾ ਕੇ ਨਹੀਂ ਆਉਂਦੀ, ਮੋਢਿਆਂ ਤੇ ਵੀ ਸਟਾਰ ਲੱਗਿਆ ਤਾਂ ਸਾਨੂੰ ਸਮਝ ਆਊਗੀ। ਇਹ ਤਾਂ ਭਗਤ ਰਵਦਾਸ ਦੇ ਮੋਢੇ ਤੇ ਕੋਈ ਸਟਾਰ ਨਹੀਂ ਲੱਗਿਆ ਤਾਂ ਵੀ ਪੂਰੀ ਦੁਨੀਆਂ ਚੋਂ ਸਿਆਣਾ ਗਾ,
ਦਵੇਖਣਾ ਪੈਣਾ ਤਾਂ ਇਹ ਥੋੜ੍ਹੀ ਆ ਵੀ ਮੇਰੀ ਫੀਤੀ ਵੱਡੀ ਹੈਗੀ ਮੋਢੇ ਤੇ ਤਾਂ ਮੈਂ ਸਿਆਣਾ ਗਾ ਸਮਝਦਾਰ ਆ, ਇਹ ਤਾਂ ਕਈ ਵਾਰ ਮਜਬੂਰੀ ਚ ਅਹੁਦਿਆਂ ਦੇ ਝੁੱਲ ਦੇਣੇ ਪੈ ਜਾਂਦੇ ਨੇ ਬੰਦਿਆਂ ਨੂੰ, ਮਜਬੂਰੀਆਂ ਚ ਸਤਾਰ ਲਾਉਣੇ ਪੈ ਜਾਂਦੇ ਨੇ। ਵਾਹਿਗੁਰੂ ਭਲਾ ਕਰੇ ਵੀ ਲਾਇਕ ਨਹੀਂ ਹੁੰਦਾ ਬੰਦਾ, ਪਰ ਬੰਦਾ ਮੰਨ ਲੈਂਦਾ ਹੰਕਾਰ ਦੇ ਵਿੱਚ ਆ ਜਾਂਦਾ ਵੀ ਮੈਂ ਸਿਆਣਾ ਖਬ ਨਹੀਂ ਤਾਂ ਕਰਕੇ ਇਹ ਮੇਰੇ ਮੋਢੇ ਤੇ ਸਟਾਰ ਲੱਗਿਆ ਗਾ। ਨਾ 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 ਕਿੱਥੇ, ਇਹ ਤਾਂ ਜਿਹਨਾਂ ਦੇ ਲੱਗੇ ਨੇ ਉਹ ਬਾਹਲੇ ਸਿਆਣੇ ਨੇ, ਨਜਾਇਜ਼ ਸਿਆਣੇ ਨੇ ਉਹ ਤਾਂ। ਗੁਰੂ ਕਿਰਪਾ ਕਰੇ। ਹੁਣ ਇੱਥੇ ਸਿਆਣਪ ਦਾ ਸਟਾਰ ਆ ਜਿਹੜਾ ਉਹ ਬੰਦਾ ਮਗਰ ਨਹੀਂ ਪੈਂਦਾ ਜਿਹਦੇ ਲੱਗਿਆ, ਜਿਹੜਾ ਬੇਸਮਝ ਹੈਗਾ ਉਹ ਮਗਰ ਪੈਂਦਾ। ਹੁਣ ਬੇਸਮਝ ਮੁਸਲਮਾਨ ਇਕੱਠੇ ਹੋ ਗਏ ਤੇ ਬੇਸਮਝ ਹਿੰਦੂ ਇਕੱਠੇ ਹੋ ਗਏ। ਮੁਸਲਮਾਨ ਕੀ ਕਹਿੰਦੇ ਨੇ, ਸਾਧਨਾ ਜੀ ਨੇ ਆਪਣਾ ਧਰਮ ਛੱਡਤਾ, ਕਸਾਈ ਪੁਣੇ ਦਾ ਕਿੱਤਾ ਛੱਡਤਾ, ਤੇ ਨਲੇ ਰੋਜਿਆਂ ਤੇ ਨਵਾਜਾਂ ਤੇ ਇਹਨੇ ਯਕੀਨ ਛੱਡਤਾ, ਕਿਉਂਕਿ ਉਸ ਟਾਈਮ ਤੇ ਉਹ ਪੂਜਾ ਚ ਪੈ ਗਿਆ। ਹੁਣ ਜਿਹੜੇ ਹਿੰਦੂ ਨੇ ਉਹ ਕਹਿੰਦੇ ਇਹਦੇ ਮਗਰ ਪੈ ਜੋ, ਇਹ ਸਾਡੇ ਧਰਮ ਦੇ ਵਿੱਚ ਆ ਗਿਆ, ਇਹ ਗਲਤ ਕੰਮ ਕਰੂਗਾ, ਇਹ ਸਾਡੇ ਲਈ ਖਤਰਾ ਗਾ, ਸਾਡੇ ਲਈ ਬਹੁਤ ਵੱਡਾ ਕਲੰਕ ਆ। ਮਤਲਬ ਇਉਂ ਕਹਿ ਲਓ ਸਾਧਨਾ ਜੀ ਨੂੰ ਦੋਨਾਂ ਪਾਸਿਆਂ ਤੋਂ ਧੱਕਿਆ ਗਿਆ, ਮੁਸਲਮਾਨ ਵੀ ਪਿਆਰ ਕਰਨ ਨੂੰ ਹਟ ਗਏ ਤੇ ਹਿੰਦੂ ਵੀ। ਹਿੰਦੂ ਇਹ ਸੋਚਦੇ ਨੇ ਵੀ ਸਾਡੇ ਮੰਦਰ ਚ ਕਿਉਂ ਆਉਂਦਾ, ਤੇ ਮੁਸਲਮਾਨ ਇਹ ਕਹਿੰਦੇ ਨੇ ਵੀ ਉਹਨਾਂ ਕੋਲੇ ਕਿਉਂ ਜਾਂਦਾ, ਸੰਨ ਚੜ ਗਿਆ ਸਾਧਨਾ। ਇਹ ਰੱਬ ਦਾ ਪੇਪਰ ਆ, ਇਹ ਰੱਬ ਦੇ ਪਿਆਰਿਆਂ ਦੇ ਪੇਪਰ ਇਹੋ ਜਿਹੇ ਪੈਂਦੇ ਹੁੰਦੇ ਨੇ। ਦੋਨਾਂ ਧਿਰਾਂ ਨੇ ਰਾਜੇ ਕੋਲ ਜਾ ਕੇ ਸ਼ਿਕਾਇਤ ਕੀਤੀ, ਮੌਕੇ ਦਾ ਸਮਕਾਲੀ ਹੈ ਨਾ ਰਾਜਾ, ਉਹਦੇ ਕੋਲ ਜਾ ਕੇ ਸ਼ਿਕਾਇਤ ਕੀਤੀ। ਇੱਕ ਧਿਰ ਕਹਿੰਦੀ ਹੈ ਸਾਡੇ ਧਰਮ ਦੇ ਵਿੱਚ ਧੱਕੇ ਨਾਲ ਆ ਗਿਆ, ਤੇ ਦੂਜੇ ਕਹਿੰਦੇ ਨੇ ਸਾਡਾ ਧਰਮ ਛੱਡ ਗਿਆ, ਜਾਣੀ ਕਿ ਰਾਜੇ ਨੂੰ ਕਹਿੰਦੇ ਆਪਣਾ ਧਰਮ ਛੱਡ ਗਿਆ ਇਹ। ਹੁਣ ਸਾਧਨਾ ਜੀ ਦੀ ਪੇਸੀ ਅੱਜ ਰਾਜੇ ਕੋਲੇ ਪਈ ਆ, ਰਾਜੇ ਨੇ ਅੱਜ ਸਜ਼ਾ ਦੇਣੀ ਆ, ਪਰ ਸਾਧਨੇ ਨੇ ਨਾ ਆਪਾਂ ਇਉਂ ਕਹਿ ਲਈਏ ਵੀ ਸਾਰੀਆਂ ਗੱਲਾਂ ਛੱਡ ਕੇ ਆਪਾਂ ਇੱਕ ਗੱਲ ਤੇ ਪਹਿਰਾ ਦੇ ਲਈਏ, ਸਾਰੇ ਜਣੇ ਸਮਝਦਾਰ ਆ, ਕੀ ਗੱਲ ਕਹੀ ਆ ਜਿਹੜੀ ਕਬੀਰ ਸਾਹਿਬ ਦੀ ਬਚਨ ਬੇਨਤੀ ਆ ਨਾ, ਅੱਬਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌ ਮੰਦੇ। ਲੋਗਾ ਭਰਮ ਨਾ ਭੁੱਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ ਰੱਬ ਰਹਿਆ ਸਰਬ ਥਾਂ। ਹੁਣ ਭਗਤ ਧੰਨਾ ਜੀ ਨੇ ਤਾਂ ਹੱਥ ਬੰਨ ਲਏ ਜਾ ਕੇ ਰਾਜੇ ਦੀ ਕਚਹਿਰੀ ਚ, ਕਹਿੰਦਾ ਮੈਂ ਦੋਨਾਂ ਨੂੰ ਛੱਡਿਆ, ਮੈਨੂੰ ਨੀ ਮਤਲਬ ਹੈ, ਮੈਂ ਦੋਨਾਂ ਦੀ ਰੱਸਾ ਲਾਹਿਆ, ਦੋਨਾਂ ਦੀ ਫਾਹ ਵੱਢਿਆ, ਮੈਂ ਕਿਸੇ ਤੋਂ ਗਰਿੰਡੀਆਂ ਲੈਣੀਆਂ ਨੇ, ਨਾ ਮੈਂ ਰੋਜਿਆਂ ਵਾਲੇ ਚੱਕਰ ਜਾਵਾਂ ਤੇ ਨਾ ਮੈਂ ਪੂਜਾ ਵਾਲੇ ਚੱਕਰ ਜਾਵਾਂ, ਮੈਂ ਦੋਨਾਂ ਦੀ ਫਾਹ ਵੱਢਿਆ, ਮੈਂ ਤਾਂ ਇੱਕ ਰੱਬ ਦਾ ਪੁਜਾਰੀ ਬਣ ਗਿਆ, ਮੈਂ ਕਿਸੇ ਦੀ ਪੂਜਾ ਨਹੀਂ ਕਰਨੀ। ਇਹ ਗੱਲ ਬੰਦਾ ਕਦੋਂ ਕਹਿੰਦਾ ਗਾ, ਜਦੋਂ ਬੰਦਾ ਪ੍ਰਭੂ ਪਰਮਾਤਮਾ ਨੂੰ ਹਰ ਥਾਂ ਹਾਜ਼ਰ ਨਾਜ਼ਰ ਜਾਣਨ ਲੱਗ ਜੇ। ਜੇ ਤਾਂ ਬੰਦੇ ਅੰਦਰ ਕਿਤੇ ਨਾ ਕਿਤੇ ਗੜਬੜਾ ਖੀਰ, ਤਾਂ ਲੜਾਈ ਹੋਊਗੀ ਪੱਕਾ। ਤੇ ਜਦੋਂ ਬੰਦਾ ਆਹ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਉੱਪਰ ਉੱਠ ਜੇ ਨਾ, ਫਿਰ ਬੰਦੇ ਦੀ ਲੜਾਈ ਮੁੱਕ ਜਾਂਦੀ ਆ। ਭਗਤ ਕਬੀਰ ਸਾਹਿਬ ਨੇ ਬਾਣੀ ਦੇ ਵਿੱਚ ਲਿਖਿਆ, ਕੀ ਲਿਖਿਆ ਗਾ, ਭਗਤ ਕਬੀਰ ਸਾਹਿਬ ਜੀ ਕਹਿੰਦੇ, ਕਹੋ ਕਬੀਰ ਹਮ ਰਾਮ ਕੀ ਅੰਸ਼, ਜੇ ਅਸੀਂ ਰੱਬ ਦੀ ਪਰਮਾਤਮਾ ਦੀ ਅੱਲਾ ਦੀ ਅੰਸਾਂ, ਤਾਂ ਸਾਨੂੰ ਸਿੱਧਾ ਅੱਲਾ ਨਾਲ ਜੁੜ ਜਾਣਾ ਚਾਹੀਦਾ, ਰੱਬ ਨਹੀਂ ਜੁੜ ਜਾਣਾ ਚਾਹੀਦਾ, ਰਸਤੇ ਵਿੱਚ ਪੱਥਰ ਰੋਜੇ ਆਦਿਕ ਇਹਨਾਂ ਚੀਜ਼ਾਂ ਨੂੰ ਛੱਡ ਦੇਣਾ ਚਾਹੀਦਾ ਵਾ, ਗੱਲ ਖਤਮ। ਜਿਹੜੇ ਸੰਨ ਚ ਵਿਚੋਲੇ ਆ ਨਾ, ਉਹਨਾਂ ਨੂੰ ਕੱਢ ਦੇਣਾ ਚਾਹੀਦਾ ਗਾ। ਹਮਰਾ ਝਗੜਾ ਰਹਾ ਨਾ ਕੋ, ਭਗਤ ਕਬੀਰ ਸਾਹਿਬ ਕਹਿੰਦੇ ਆ ਨਾ, ਮੈਂ ਝਗੜਾ ਹੀ ਮੁਕਾਇਆ, ਪੰਡਿਤ ਮੁੱਲਾ ਛੱਡੇ ਦੋ, ਮੈਂ ਦੋਨਾਂ ਦੀ ਰੱਸਾ ਲਾਤਾ। ਦੇਖੋ ਬਾਣੀ ਦਾ ਫੈਸਲਾ, ਮੇਰਾ ਨਹੀਂ ਕਵੀ ਹੈਗਾ, ਕਹਿੰਦਾ ਮੇਰਾ ਝਗੜਾ ਹੀ ਮੁੱਕ ਗਿਆ, ਨਾ ਮੈਂ ਪੁਜਾਰੀ ਕੋਲੇ ਜਾਵਾਂ, ਨਾ ਮੈਂ ਨਵਾਜੀ ਕੋਲੇ ਜਾਵਾਂ, ਮੁਲਾਣੇ ਕੋਲੇ ਜਾਵਾਂ। ਹਮਰਾ ਝਗੜਾ ਰਹਾ ਨਾ ਕੋ, ਖਤਮ। ਪੰਡਿਤ ਮੁੱਲਾ, ਪੰਡਿਤ ਵੀ ਛੱਡਤਾ, ਮੁਲਾਣਾ ਵੀ ਛੱਡਤਾ, ਪੰਡਿਤ ਮੁੱਲਾ ਛੱਡ ਦੋ, ਮੈਂ ਤਾਂ ਦੋਨਾਂ ਦੀ ਰੱਸਾ ਲਾਤਾ। ਤੇ ਇੱਥੋਂ ਭਗਤ ਜੀ ਹੁਣ ਰੱਬ ਦੇ ਪਿਆਰੇ ਬਣ ਗਏ। ਹੁਣ ਇੱਥੇ ਆ ਕੇ ਨਾ ਭਗਤ ਜੀ ਦੀ ਕੁਆਲਿਟੀ ਬਣ ਗਈ, ਇਉਂ ਕਹਿ ਲਓ ਇੱਥੇ ਆ ਕੇ ਭਗਤ ਜੀ ਦੀ ਉਹ ਅਵਸਥਾ ਬਣ ਗਈ। ਕਿਹੜੀ ਅਵਸਥਾ? ਜਿਹੜੀ ਅਵਸਥਾ ਰੱਬ ਨੂੰ ਕਬੂਲ ਆ। ਸਭ ਮੈਂ ਜੋਤ, ਜੋਤ ਹੈ ਸੋਏ। ਜਦੋਂ ਇਹ ਮੰਨਣ ਲੱਗ ਗਿਆ ਵੀ ਨਾ ਮੈਨੂੰ ਮੁਸਲਮਾਨ ਕੋਈ ਸਪੈਸ਼ਲ ਆ, ਤੇ ਨਾ ਮੇਰਾ ਹਿੰਦੂ ਨਾਲ ਵਿਰੋਧ ਆ,
ना मेरे लिए हिंदू कोई स्पैशल आ, ना मेरा किसी मुसलमान ना विरोध आ, ना मैनू सिख स्पैशल आ, ना मैनू कोई मुसलमान, ना कोई ईसाई, ना कोई जैनी, ना कोई बोधी। बस मैं गल एक रब की करनी है, एक परमात्मा की करनी है, एक अल्लाह की, भगवान की, खुदा की करनी है। दुनिया के किसी भी मजहब नाल, धर्म नाल, किसी नसल नाल, किसी जुड़े हुए ग्रंथ में पढ़ लो, सारे ग्रंथ सत्कार योग ने गे, पर उन्होंने एक अपने ही धर्म की गल की है। एक केवल गुरु ग्रंथ साहब आ जिदे हर जात, हर मजहब, हर नसल परमात्मा दे बख बख नामां दी गल कर। भावे नवाज बारे पुछ लो, गुरु ग्रंथ साहब मुसलमान भरा नूं नवाज बारे भी गाइड करू भी नवाजा किवें पढ़नगा ने। भावे कोई हिंदू भरा आके पुछ ले भी मैं पूजा किवें करा, मूर्ति पूजा किवें करनी, वैसे खिलाफ आ गुरु ग्रंथ साहब की विचारधारा, पर गुरु साहब दस देणगे भी जे पूजा करनी है तो इउं कर। जे असीं आके पुछांगे ना भी असीं वधिया सिख बनना ते किवें बणीए, गुरु साहब सानू भी दस देणगे जे वधिया सिख बनना तां आ कम करिया कर। जानी कि मेरे कहण तों भाव जिस मर्जी पक्ष नूं लैके आपां गुरु ग्रंथ साहिब दे कोले आ जाईए, उही पक्ष गुरु ग्रंथ साहिब उसे एंगल तों सानू जरूर गाइड करनगे, समझा देणगे सानू। इहो जी गल नहीं भी ना समझाउण, इसे करके सर्वोत्तम ग्रंथ, सर्व सांझा ग्रंथ मन्निया जांदा गा। इहदे विच इक दी गल नहीं भी मतलब केवल सिखां दे थोड़ी जी बड़ाई कीती आ, ना ना ना, जिथे कोई गलत नूं कहना आया ते गलत सिखां नूं भी कहता, आपदयां नूं भी गलत कहेगा। दिल आकी खोटे फिरन, पातशाह ने भी लिखा ना, कहिंदे ओह आकी हो गए, खोटे हो गए, मन दे गंदे हो गए, इन्हां तों बचो। ओह कौण ने? असूं ही आ दिल दे खोटे, होर थोड़ी है कोई। असीं मत्था भी टेक रहे हाँ, सेवा भी कर रहे हाँ, झाड़ू पोचा भी कर रहे हाँ, बाणी भी पढ़ रहे हाँ, बाणी दी विचार भी कर रहे हाँ, ते दिल दे विच खोट किन्ना का, इह छेवें पातशाह जाणदा। गुरु कृपा करे, पातशाह जी कहिंदे मैं किसे नूं नहीं बख्शणागा, भावें मेरा आपदा ते भावें कोई मुसलमान आ ते भावें कोई हिंदू आ, भावें ईसाई आ, भावें जैनी बोधी कोई आ, भावें जोगी आ, भावें कोई मलाणा गा। हुण इत्थे भगत सदना जी आ जिहड़े, उहनां दी जिहड़ी सोच आ ना, जदों कचहरी विच पेश होए उत्थे जाके सोच उहदी बदल गई। उह कहिंदा मेरा रस्सा लाहो ना, मैं तुहाडी ना मैं तुहाडी, मैं किसे दी गल वी नहीं करनी, मैं इक अल्लाह दी गल करनी आ, जो मैनूं चंगा लग्गिआ मैं उह करना, ऐवीं मेरे ते बिना गल तों तूमतां ना लाओ। ते अज भगत धन्ना जी ना, वाहिगुरू भगत सदना जी हुण रब्बी प्यार विच भिज के कुछ गाउंदे ने। ਉਹ ਕੀ ਗਾਉਂਦੇ ਨੇ? ਨਿਰਭ ਕੰਨਿਆ ਕੈ ਕਾਰਨ ਇੱਕ ਭਇਆ ਭੇਖ ਧਾਰੀ। ਤੇ ਇਹ ਸ਼ਬਦ ਦੀ ਜਿਹੜੀ ਵਿਚਾਰ ਆ ਲੜੀ ਵਾਰ ਪੜ੍ਹਦਿਆਂ ਸਾਡੇ ਕੋਲ ਅੱਜ ਆਈ ਸੀ, ਪਰ ਆਪਾਂ ਅੱਜ ਸ਼ਬਦ ਨਹੀਂ ਵਿਚਾਰਿਆ, ਇਹ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਇਸ ਸ਼ਬਦ ਵਿੱਚ ਭਗਤ ਸਦਨਾ ਜੀ ਨੇ ਦੋਵੇਂ ਧਿਰਾਂ ਨੂੰ ਕੀ ਸਮਝਾਇਆ, ਸਾਹਮਣੇ ਰਾਜਾ ਬੈਠਾ ਕੀ ਸਮਝਾਇਆ, ਕੀ ਗੱਲ ਕਹੀ, ਤੇ ਅਸੀਂ ਵੀ ਆਪਾਂ ਸਾਹਮਣੇ ਬਹਿ ਕੇ ਗੱਲ ਸੁਣਾਂਗੇ ਤੇ ਕੀ ਕਹਿੰਦੇ ਨੇ ਤੇ ਸਾਨੂੰ ਕੀ ਕਰਨਾ ਚਾਹੀਦਾ ਗਾ। ਗੁਰੂ ਕਿਰਪਾ ਕਰੇ, ਇੱਥੋਂ ਧੰਨ ਵਾਹਿਗੁਰੂ ਭਗਤ ਸਦਨਾ ਜੀ ਆਪਣੇ ਜੀਵਨ ਨੂੰ ਉਸ ਵਿਸ਼ੇ ਨਾਲ ਜੋੜ ਗਏ ਕਿਹੜੇ ਨਾਲ, ਜਿਸ ਵਿਸ਼ੇ ਦੀ ਗੱਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀਤੀ ਜਾਂਦੀ ਹੈ। ਅੱਬਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਰੱਬ ਦੇ ਬੰਦੇ ਨੇ, ਸਭ ਮੈਂ ਜੋਤ ਜੋਤ ਹੈ ਸੋਈ, ਇੱਕ ਓਅੰਕਾਰ ਮੇਰੇ ਲਈ ਰੱਬ ਇੱਕ ਹੈ, ਮੈਨੂੰ ਕੋਈ ਫਰਕ ਨਹੀਂ ਹੈ, ਬਸ ਮੇਰਾ ਜੀਵਨ ਬਦਲ ਗਿਆ। ਜਿਸ ਸਟੇਜ 'ਤੇ, ਜਿਸ ਅਵਸਥਾ ਵਿੱਚ ਮੈਂ ਜਾਣਾ ਚਾਹੁੰਦਾ ਸੀ, ਪੜ੍ਹਨਾ ਚਾਹੁੰਦਾ ਸੀ, ਮੈਂ ਉੱਥੇ ਪਹੁੰਚ ਗਿਆ, ਹੁਣ ਮੈਂ ਤੁਹਾਡੇ ਤੋਂ ਕੀ ਲੈਣਾ, ਮੈਨੂੰ ਤੁਹਾਡੀਆਂ ਲੇਲੜੀਆਂ ਕੱਢਣ ਦਾ ਕੋਈ ਮਤਲਬ ਨਹੀਂ। ਜੋਗੀ ਅੱਲਾ ਜਾਰਖਾ ਮੁਸਲਮਾਨ ਆ ਨਾ, ਇਹ 'ਤੇ ਵੀ ਤੂੰ ਤਾਂ ਲਾਈਆਂ ਸੀ, ਕਹਿੰਦੇ ਦਸਵੇਂ ਪਾਤਸ਼ਾਹ ਦੀ ਬੜਾਈ ਕਰਦਾ ਇਹ, ਜਾਂ ਤਾਂ ਕਹਿੰਦੇ ਦਸਵੇਂ ਪਾਤਸ਼ਾਹ ਦੀ ਬੜਾਈ ਕਰਨ ਨੂੰ ਹਟ ਜੇ, ਤੇ ਜਾਂ ਕਹਿੰਦੇ ਅਸੀਂ ਆਪਣੇ ਨਾ ਪਰਿਵਾਰ ਦੇ ਵਿੱਚੋਂ, ਆਪਣੀ ਕੁਲ ਦੇ ਵਿੱਚੋਂ, ਆਪਣੇ ਕੋੜਮੇ ਦੇ ਵਿੱਚੋਂ ਉਹਦਾ ਭਾਂਡਾ ਛੇਕ ਦਾਂਗੇ। ਤੇ ਜੋਗੀ ਅੱਲਾ ਜਾਰ ਖਾਂ ਨੇ ਕੀ ਕਿਹਾ ਸੀਗਾ? ਕਹਿੰਦਾ ਮੈਂ ਤੁਹਾਡੇ ਕੋੜਮੇ 'ਚ ਵੜ ਕੇ ਟੰਡੀਆਂ ਲੈਣੀਆਂ, ਕਹਿੰਦਾ ਮੈਨੂੰ ਕੋਈ ਲੋੜ ਆ, ਮੈਨੂੰ ਕੋਈ ਮਤਲਬ ਨਹੀਂ ਹੈ ਤੁਹਾਡੇ ਕੋੜਮੇ ਦੀ, ਆਪਦੇ ਕੋੜਮੇ ਨੂੰ ਚੱਕ ਲਓ ਤੁਸੀਂ ਸਿਰ 'ਤੇ, ਜਿਹੜਾ ਮੇਰਾ ਅਸਲੀ ਕੋੜਮਾ ਨਾ ਉਹ ਦਸਵੇਂ ਪਾਤਸ਼ਾਹ, ਮੈਂ ਤੁਹਾਡੀਆਂ ਬੁੱਕਲਾਂ ਤੋਂ ਕੀ ਲੈਣਾ, ਮੈਨੂੰ ਦਸਵੇਂ ਪਾਤਸ਼ਾਹ ਆਪਣੀ ਬੁੱਕਲ 'ਚ ਬਹਾਊਗਾ। ਸੱਚ ਜਾਣਿਓ, ਜਿਨ੍ਹਾਂ ਨੂੰ ਇੰਨਾ ਵਿਸ਼ਵਾਸ ਆ ਨਾ, ਉਹ ਅੱਜ ਵੀ ਦਸਵੇਂ ਪਾਤਸ਼ਾਹ ਦੀ ਬੁੱਕਲ 'ਚ ਬੈਠਾ ਗਾ। ਜੋਗੀ ਅੱਲਾ ਜਾਰਖਾਂ ਹੈ ਤਾਂ ਮੁਸਲਮਾਨ ਆ ਨਾ, ਗਨੀ ਖਾਂ ਨਵੀ ਖਾਂ ਹੈ ਤਾਂ ਮੁਸਲਮਾਨ ਆ ਨਾ,
गुरु कृपा करे। साईं मियां मीर वर्गे है तो मुसलमान ना, है फर्क कितने कोई कितने भी नहीं, पर गल सिर विश्वास की आ। ये असी वेखना भी असी गुरु ते विश्वास करना जम बंदियां ते विश्वास करना, वो मर्जी साडी आ। भगत जी ने इत्थे छड्ड दित्ता, सारयां नूं छड्ड के एक शब्द उच्चारण किया, वह गुरु ग्रंथ साहिब दे विच दर्जा। बाबे नानक ने क्यों गुरबाणी दे विच बहाया वह आपां कल नूं सुणांगे। धन्नवाद सब दा, भुल्लां दी खिमा। वाहिगुरू जी का खालसा, वाहिगुरू जी की फतेह। राम कली महला।